ਲਓ ਜੀ, ਟਾਈਮ ਹੋ ਗਿਆ 11:21। ਰੇਹੜੀ ਹੋ ਗਈ ਸਾਡੀ ਤਿਆਰ। ਆ ਸਾਡੇ ਪੁੱਚੂ ਭਾਜੀ ਜੀ ਲੱਗੇ ਪਏ ਨੇ ਰੰਗ ਮਾਰਨ। ਫਾਸਟ ਜਿਹਨੂੰ ਕਹਿੰਦੇ ਨੇ ਮੂਵਮੈਂਟ, ਫਾਸਟ ਸਰਵਿਸ, ਫਾਸਟ ਕਲਰ ਉਹ ਹੋਰ ਤੇਜ਼ ਹੋਈ ਜਾਂਦੇ ਨੇ। ਭਾਜੀ ਸਮਾਈਲ ਕਰ ਦਿਓ ਮਾੜੀ ਜੀ ਇੱਧਰ ਨੂੰ ਦੇਖ ਕੇ। ਲੈ सुंदर सी स्माइल करो, इधर देखो थोड़ा सा। यार आज नहीं स्माइल करना। दसी जे कोई करे नी सोनिए मेरे दसी जे कोई करे। लो जी बाहर का आनंद ले लो। धुंध नहीं अज नहीं पई। तेनू सोनिए नी मेरे